सुस्वागत करना है जी करो फिर आप सब का अज के इस प्रोग्राम में। अज थोड़ी मुलाकात करावे सरदार मोहन सिंह जी नाल। निष्काम सिख वेलफेयर काउंसिल नाल बड़े लंबे समय तो जुड़े हुए हैं तो दुनिया भर में जाके इस संस्था वालों जो कुछ किया जा रहा है उस बारे लोगों को अवेयर करते हैं। इस संस्था की होंद कदों हुई, की कुछ किया गया है तो हुण की कुछ कर रहे हैं, किहड़े मेजर प्रोजेक्ट्स ने, और इस बारे जानकारी लेने आ सरदार मोहन सिंह जी तो। जी एमजी भाई साहब, वाहेगुरु जी का खालसा, वाहेगुरु जी का खालसा, वाहेगुरु जी की फतेह। मोहन सिंह जी, ये जी संस्था बनाई गई थी 1984 में जो कुछ होया उसनों मुख रख के बनाई गई, ये बारे थोड़ा जि दसो कि यदा पिछोकड़ की, खास तौर उत्ते की कुछ यूनीक जो काम किया जा रहा है। इस होंद विच तां उदों ही आई जी नवंबर 84 विच, जदों दिल्ली विच और बाकी हिंदुस्तान विच जो कुछ सिख कम्यूनिटी दे नाल होया जी। पर अज निष्काम पिछले 28 सालों तो बहुत अगे निकल गई है, मतलब अज निष्काम इंडो पाकिस्तान बार्डर तो लैके पंजाब विच तहसील पट्टी दियां विडो सीनियर सिटीजनज नूं जिहड़ियां पुलिस एट्रोसिटीज का शिकार होईयां मूवमेंट वेले जी, उन्हां नूं 97-98 तो लैके अज तक 105 परिवारों ने शुरू कीतियां सन ते अज भी 70 परिवारों नूं पेंशन दे रही है। अच्छा जी, पंजाब फ्लड्स वेले 89 च निष्काम ने तहसील अजनाला दे पिंडां ते स्कूलां विच रिलीफ मटीरियल दिता जी, जिस तों प्रभावित होकर गुरु नानक देव यूनीवर्सिटी निष्काम दी 1990 च ब्रांच कायम हुई जी। उत्थे अज भी निष्काम एक कंप्यूटर सेंटर रन कर रही है फॉर नीडी बच्चों वाले। अच्छा जी, उस तो अगे आओ तो फिर पंजाब विच एक बहुत वड्डी प्रोजेक्ट है निष्काम दी अज दे दिन विच जी। ये निष्काम पिछले 2 सालों वैसे तो यह प्रोजेक्ट 2002 तो शुरू हुई सी, इंजीनियरिंग कॉलेजेस, मेडिकल कॉलेजेस, नर्सिंग कॉलेजेस दे यानी प्रोफेशनल कोर्सेज करने वाले बच्चों नूं स्कॉलरशिप, और स्कॉलरशिप भी पूरे कोर्सेज ने 4-4 साल। पिछले 2 सालों निष्काम ने 2011-12 विच 12-13 तकरीबन 1-1 करोड़ रुपए दे स्कॉलरशिप तकरीबन 500 बच्चों नूं दित्ते। अच्छा जी, जिसका नतीजा यह होएगा कि अज तो 2 साल बाद हर साल तकरीबन 500 बच्चा बच्ची इंजीनियर्स जी, डॉक्टर्स, नर्सिंग दे कोर्सेज करके कौम दी फाइनेंशियल रीढ़ दी हड्डी भी मजबूत करन दे जी, ते कौम दा रेपुटेशन भी होगा कि ये कौम केवल भंगड़े पाण वाली नहीं, राइट, ये कौम केवल शराबां पीण वाली नहीं, ये कौम कोई नशिया विच रुड़ी हुई नहीं, इहो जिहे भी निकल रहा है, राइट। ये बहुत वड्डी देन है निष्काम दी जी। नॉर्दर्न स्टेट मुख पंजाब चंडीगढ़ दिल्ली नॉर्दर्न स्टेट्स विच, राइट। फिर पंजाब विच माता गुजरी बिरध घर यतीम खाना एक यूनिक होम है जी, कि जिहदे वर्गा होम मॉडर्न और वेल मेंटेन जी होम कौम कोल नहीं है जी, नीडी बच्चों लई जी ते बिरधां लई ठीक। ये है निष्काम दा इंफ्रास्ट्रक्चर, राइट, कि जदों भी कितने मुसीबत आवे तो मुसीबत ज़्यादा बच्चे बजुर्ग उन्हां दी सेवा संभाल लई ऑलरेडी तैयार है काम ठीक। उस तो अगे आओ तो हरियाणा विच यमुनानगर निष्काम ने तकरीबन पिछले 15 सालों तो एक प्रोजेक्ट शुरू की है जी, हेल्थ सेंटर लैब ते कंप्यूटर सेंटर जी। फिर दिल्ली विच तां काम शुरू कीता सी जिथे 5-मंजिली बिल्डिंग है जिहदे विच कंप्यूटर सेंटर, टाइप शॉर्टन सेंटर, म्यूजिक सेंटर, ओपीडी, पॉली क्लिनिक, एक्सरे, ईसीजी, डेंटल चेयर विद एक्सरे, ऑपरेशन थिएटर जिथे अखां दे ऑपरेशन हुंदे, बहुत कुछ जी। लेकिन पिछले 13 साल तो 2001 तो लैके 12 साल तो निष्काम ने सिकलीगर सिखां दी प्रोजेक्ट रीहेबिलिटेशन का जरा काम शुरू किया सी जी, वो दिन ब दिन हर साल एक्सटेंड हो रहा। अच्छा जी, इस बार तकरीबन 1300 बच्चा है 3 स्टेट चो। अच्छा जी, 450 बच्चा कर्नाटका का जी, 800 बच्चा यूपी दे वेस्टर्न यूपी दे 5 डिस्ट्रिक्ट चो, 59 बच्चे उदयपुर राजस्थान दे गए जी, जिन्हें ते तकरीबन निष्काम हर साल 45-50 लाख रुपया सिर्फ एजुकेशन ते खर्च कर दी ठीक। ते इन्नी यूजफुल है जी भी तुसी अंदाजा लगाओ भी कहिंदे
खुशवंत सिंह ने एक किताब लिखी थी आज तो 60-70 वर्ष पहले जी के 50 साल तो बाद ये दाढ़ी केसा वाले पगड़ियां वाले स्वरूप वाले सिख नज़र नहीं आएंगे जी, ये सिर्फ अजायब घर च इन्हों दी फोटोज होणगियां म्यूजियम जी, जी। मैं वो किताब पिट्सबर्ग 1991 अच्छा जी कार्नेगी लाइब्रेरी च आप पढ़ी सी और उस किताब दियां वो 17 अंडरलाइन होईयां देखियां सन जी। तो मैं सोचदा भी खुशवंत सिंह दे उस भविखबाणी नूं जे झूठलाना जे झूठा साबित करना तो सिकलीगढ़ सिखां नूं बचा लो राइट, जिन्हां दा सरूप 100% ठीक राइट, तो जिन्नी क आबादी असीं कहिंदे आ सारी कौम दी गिणदिआं 2 करोड़ उन्नी क आबादी असीं कहिंदे आ सिकलीगढ़ सिखां दी है जी। ते निशकाम इस पासे बहुत हिम्मत कीती और निशकाम दी हिम्मत दा सदका यानी ये छूत दी बीमारी निशकाम ने बहुत सारियां संस्थावां नूं लगा ठीक है। सो अज केवल निशकाम नहीं अच्छा जी, अज अखर अज सोच अज किन्नियां ही होर संस्थावां अलग अलग स्टेट्स विच राइट सिकलीगढ़ सिखां दी एजुकेशन दे फील्ड दे आर डूइंग लॉट ऑफ गुड वर्क दैट्स वंडरफुल द फाउंडेशन वाज लेड बाय निशकाम जिस तरह निशकाम अज भी जो निशकाम कोल ਮੀਨਸ ਹੈਗੇ ਉਹ ਹਾਲਾਂ ਉਹਨਾਂ ਕੋਲ ਨਹੀਂ ਹੈਗੇ ਰਾਈਟ। ਹੁਣ ਜਦੋਂ ਮੀਨਸ ਦੀ ਗੱਲ ਮੋਹਨ ਸਿੰਘ ਜੀ ਕਰਦੇ ਹੈਗੇ ਇਹਦੇ ਬਾਰੇ ਥੋੜ੍ਹਾ ਦੱਸੋ, ਜਿਹੜੇ ਤੁਸੀਂ ਪ੍ਰੋਜੈਕਟਸ ਦੱਸੇ ਬੜੇ ਵੇਰੀਡ ਨੇ, ਬੜਾ ਵਾਈਡ ਸਕੋਪ ਜਿਸ ਨੂੰ ਤੁਸੀਂ ਕਵਰ ਕਰ ਰਹੇ ਹੋ, ਕਰੋੜਾਂ ਰੁਪਏ ਜਿਹੜੇ ਨੇ ਉਹ ਖਰਚ ਹੁੰਦੇ ਹੋਣਗੇ, ਸੋ ਇਹ ਸਾਰਾ ਜਿਹੜੀ ਮਾਇਆ ਇਕੱਠੀ ਹੋ ਰਹੀ ਹੈਗੀ ਇਹ ਕਿਸ ਤਰ੍ਹਾਂ ਹੁੰਦੀ ਹੈ ਜੀ? ਦੇਖੋ ਜੀ, ਇਸ ਤੋਂ ਇਲਾਵਾ ਹਾਲਾਂ ਜਦੋਂ ਨੈਚੁਰਲ ਕਲੈਮਿਟੀਜ਼ ਆਉਂਦੀਆਂ ਜੀ, ਨਿਸ਼ਕਾਮ ਪਹੁੰਚਦੀ ਜੀ, ਆਹ ਹੁਣ ਉੱਤਰਕਾਸ਼ੀ ਦੀ ਮੇਰੇ ਕੋਲ ਵੀਡੀਓ ਹੈਗੀ ਜੀ, ਨਿਸ਼ਕਾਮ ਨੇ ਟੀਮ ਭੇਜੀ ਡੇਰਾਡੂਨ ਦੇ ਸਿੱਖਾਂ ਨੇ ਨਾਲ ਮਿਲ ਕੇ ਜਾ ਕੇ ਜਿੱਥੇ ਤੱਕ ਪਹੁੰਚ ਸਕਦੇ ਸਨ ਫਿਜ਼ੀਕਲੀ ਜਾ ਕੇ ਦੇ ਕੇ ਆਏ ਜੀ ਸਮਾਨ ਕੰਮ ਕਰਕੇ, ਫਿਰ ਇੱਥੇ ਬਸ ਨਹੀਂ। ਇਸ ਤੋਂ ਇਲਾਵਾ ਸਰ ਸਾਹਿਬ ਲੋਕਾਂ ਦੀਆਂ ਗਰੀਬਾਂ ਦੀਆਂ ਮੈਡੀਕਲ ਨੀਡਸ ਅੱਜ ਦੇਖੋ ਜੀ, ਕਿਸੇ ਦਾ ਕਿਡਨੀ ਦਾ ਓਪਰੇਸ਼ਨ, ਕਿਸੇ ਦਾ ਹਾਰਟ ਦਾ ਓਪਰੇਸ਼ਨ, ਨਿਸ਼ਕਾਮ ਆਮ ਤੌਰ 'ਤੇ ਨੌਜਵਾਨ ਹੋਵੇ ਜਿਹਦੀ ਫੈਮਿਲੀ ਹੋਵੇ, ਜਿਹਦੀ ਜਾਨ ਬਚ ਜਾਏ ਤਾਂ ਉਹ ਆਪਣੀ ਫੈਮਿਲੀ ਨੂੰ ਲੁੱਕ ਆਫਟਰ ਕਰ ਸਕਦਾ। ਬਿਲਕੁਲ, ਇਹ ਕੇਸਿਸ ਨੂੰ ਲੈ ਕੇ ਗਵਰਨਮੈਂਟ ਹਾਸਪਿਟਲ ਬੇਸਿਕਲੀ PGI ਚੰਡੀਗੜ੍ਹ ਔਰ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਵਿੱਚ ਇਹ ਕੰਮ ਕਰਾ ਦਿੰਦਾ ਜੀ। ਔਰ ਮੈਂ ਹੁਣ ਵੀ ਸਰੋਤਿਆਂ ਨੂੰ ਕਹਿੰਦਾ ਕਿਤੇ ਵੀ ਕੋਈ ਗਰੀਬ ਪਰਿਵਾਰ ਲੇਕਰ ਇਹ ਨਹੀਂ ਕਿ 80 ਸਾਲ ਬਿਰਧ ਨੂੰ ਲੈ ਆਓ ਪਈ ਇਹਦਾ ਇਲਾਜ ਕਰਾਓ ਜੀ, ਨਹੀਂ। ਬੱਚਾ ਹੋਵੇ 15 ਸਾਲ ਦਾ 18 ਸਾਲ ਦਾ ਜਿਹਦਾ ਜੀਵਨ ਸਾਰਾ ਪਿਆ, ਇਟ ਵੁੱਡ ਬੀ ਯੂਜ਼ਫੁਲ ਫਾਰ ਦਾ ਫੈਮਿਲੀ। ਇਹ ਬਹੁਤ ਵੱਡਾ ਨਿਸ਼ਕਾਮ ਕੰਮ ਕਰਦੀ। ਬਿਹਾਰ ਦਾ ਇੱਕ ਬੱਚਾ ਸੀ 32 ਸਾਲ ਦਾ, ਰੇਲਵੇ ਐਕਸੀਡੈਂਟ 2 ਟੰਗਾਂ ਕੱਟ ਗਈਆਂ, 1 ਲੱਤ 1 ਬਾਂਹ ਕੱਟੀ ਗਈ। ਆਲ ਇੰਡੀਆ ਮੈਡੀਕਲ ਇੰਸਟੀਚਿਊਟ ਜਦੋਂ ਉਹਦਾ ਸਾਰਾ ਕੁਝ ਹੋ ਕੇ ਰੀਹੈਬ ਵਿੱਚ ਆਇਆ ਅਤੇ ਉੱਥੇ ਦੇ ਡਾਕਟਰ ਨੇ ਨਿਸ਼ਕਾਮ ਨੇ ਅਪਰੋਚ ਕੀਤਾ ਕਿ ਜੇ ਇਸ ਮੁੰਡੇ ਨੂੰ ਮੋਟਰਾਈਜ਼ ਵੀਲ ਚੇਅਰ ਮਿਲ ਜਾਏ ਤਾਂ ਇਹ ਮੁੜ ਕੇ ਆਪਣੇ ਕੰਮ 'ਤੇ ਜਾ ਸਕਦਾ। ਬਹੁਤ ਨਿਸ਼ਕਾਮ ਨੇ 80,000 ਰੁਪਏ ਦੀ ਮੋਟਰਾਈਜ਼ ਵੀਲ ਚੇਅਰ ਪ੍ਰੋਵਾਈਡ ਕੀਤੀ ਐਂਡ ਇਜ਼ ਰਨਿੰਗ ਅਬਾਊਟ। ਸੋ ਅਗੇਨ ਉਹੀ ਗੱਲ ਆ ਗਈ ਕਿ ਇਹ ਲੋਕਾਂ ਦੇ ਸਹਿਯੋਗ ਨਾਲ ਇਹ ਸਾਰਾ ਜਿਹੜਾ ਚੱਲ ਰਿਹਾ, ਇਸ ਸਿਸਟਮ ਨੂੰ ਕਿਵੇਂ ਤੁਸੀਂ ਅਕਾਊਂਟੇਬਲ ਬਣਾਉਂਦੇ ਹੋ, ਅਤੇ ਜੇਕਰ ਸਾਨੂੰ ਥੋੜ੍ਹਾ ਜਿਹਾ ਇਹ ਵੀ ਦੱਸ ਦਿਓ ਕਿ ਇਹ ਮਾਇਆ ਇਕੱਠੀ ਜੋ ਹੁੰਦੀ ਹੈਗੀ ਹੈ ਉਸ ਵਿੱਚ ਇੱਥੇ ਬੈਠੇ ਲੋਕ ਕਿਵੇਂ ਆਪਣਾ ਯੋਗਦਾਨ ਪਾ ਸਕਦੇ? ਈਜ਼ੀ ਹੈ ਜੀ, ਸਿਕਲੀਗਰ ਸਿੱਖਾਂ ਵਾਸਤੇ ਅਸੀਂ ਕਹਿੰਦੇ ਹਾਂ ਵੀ ਇੱਕ ਬੱਚਾ ਪੜ੍ਹਾ ਦਿਓ ਜੀ, $120 ਸਾਲ ਦੇ ਕੈਸ਼ ਦੇ ਸਕਦੇ ਹੋ, ਚੈੱਕ ਭੇਜ ਸਕਦੇ ਹੋ। ਨਿਸ਼ਕਾਮ ਕੈਨੇਡਾ ਇਜ਼ ਰਜਿਸਟਰਡ ਐਜ਼ ਚੈਰਿਟੀ, ਟੈਕਸ ਰਿਬੇਟ ਮਿਲੇਗਾ ਤੁਹਾਨੂੰ। ਨਿਸ਼ਕਾਮ ਕੈਨੇਡਾ .org ਦੇ ਵੈਬਸਾਈਟ 'ਤੇ ਜਾ ਕੇ ਕ੍ਰੈਡਿਟ ਕਾਰਡ ਦੇ ਅਗੇਂਸਟ $120 ਡੋਨੇਟ ਕਰਦੇ ਹੋ ਜਾਂ $10 ਮਹੀਨੇ ਦੀ ਪਲੈਜ ਦੇ ਦਿਓ ਅਤੇ ਇੱਕ ਬੱਚਾ ਸਪੋਂਸਰ ਹੋ ਗਿਆ। ਫੈਮਿਲੀਜ਼ ਨੂੰ ਅਸੀਂ ਪੈਨਸ਼ਨ ਦਿੰਦੇ ਹਾਂ, ਬਿਰਧਾਂ ਨੂੰ ਪੈਨਸ਼ਨ ਦਿੰਦੇ ਹਾਂ, ਉਹਦੀ $20-25 ਮਹੀਨੇ ਦੀ ਪਲੈਜ ਉਹ ਵੀ ਇੰਜਨ ਦੇ ਸਕਦੇ। ਮਾਤਾ ਗੁਜਰੀ ਬਿਰਧ ਘਰ ਯਤੀਮ ਖਾਨੇ ਦੇ ਬੱਚੇ ਜਿਹੜੇ, ਕਿਉਂਕਿ ਉਹਨਾਂ ਦੀ ਬੋਰਡਿੰਗ ਲਾਜਿੰਗ ਐਜੂਕੇਸ਼ਨ ਐਵਰੀਥਿੰਗ ਇਜ਼ ਫਰੀ, ਉਹਨਾਂ ਦੀ $40 ਮਹੀਨੇ ਦੀ ਪਲੈਜ ਹੈ $480। ਔਰ ਇੱਕ ਹੋਰ ਗੱਲ ਹੈ ਕਿ ਜਦੋਂ ਸਾਡੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਸੰਸਾਰ ਤੋਂ ਤੁਰ ਜਾਂਦੇ ਅਤੇ ਉਹਨਾਂ ਦੀਆਂ ਪ੍ਰਾਪਰਟੀਜ਼ ਉਹਨਾਂ ਦੇ ਬੈਂਕ ਬੈਲੈਂਸ ਸਾਡੇ ਨਾਲ ਟ੍ਰਾਂਸਫਰ ਹੋ ਜਾਂਦੇ ਜੀ, ਕਿਉਂ ਨਾ ਉਹਨਾਂ ਦੀ ਯਾਦ ਵਿੱਚ ਇੱਕ ਪਰਪੈਚੁਅਲ ਸਕਾਲਰਸ਼ਿਪ ਇੰਸਟੀਚਿਊਟ ਕਰ ਦਿਓ। $125,000 ਜਾਂ $250,000 ਕੈਨੇਡੀਅਨ ਦੇ ਕੇ ਇੱਕੋ ਵਾਰੀ ਉਹ ਪੈਸਾ ਨਿਸ਼ਕਾਮ FD 'ਚ ਪਾ ਦਿੰਦੀ ਅਤੇ ਅੱਜ ਵੀ ਹਿੰਦੁਸਤਾਨ ਵਿੱਚ 7.5% ਐਨੂਅਲ ਇੰਟਰਸਟ ਹੈ ਜੀ, ਅਤੇ 8,000 ਰੁਪਇਆ ਸਾਲ ਦਾ ਉਹਦੇ 'ਤੇ ਇੰਟਰਸਟ ਆ ਜਾਂਦਾ। ਨਿਸ਼ਕਾਮ ਇੱਕ ਕਾਲਜ ਦੇ ਬੱਚੇ ਨੂੰ ਜਾਂ 2 ਸਕੂਲ ਦੇ ਬੱਚਿਆਂ ਨੂੰ ਉਹ ਸਕਾਲਰਸ਼ਿਪ ਦਿੰਦੀ। ਫਿਰ ਮਜ਼ੇ ਦੀ ਗੱਲ ਇਹ ਹੈ
कि निशकाम तुहानू फीडबैक दिंदी है जी, बच्चा स्पॉन्सर करोगे, बच्चे का बायोडेटा विद फोटोग्राफ देगी, साल बाद बच्चे का एग्जामीनेशन रिजल्ट देगी, फैमिली स्पॉन्सर करोगे, फैमिली का बायोडेटा विद फोटोग्राफ देगी, साल बाद जब तुहानू अगले साल का मंगेगी तो उस फैमिली नू जो कुछ पैसा डिसबर्स किया उसका प्रूफ देगी। राइट, तो जे ए परपेचुअल स्कॉलरशिप तुसी अराउंड होगे 20-20 साल हो गए लोगों को, स्टिल वी आर गिविंग स्कॉलरशिप। वंडरफुल, सो ये सारा कुछ बड़ा एक मैनेज्ड स्टाइल ना जिहड़ा किया जा रहा है। इस वास्ते अगेन लोग तो है बहुत सारे जिहड़े अगे सहयोग देना चाहते हैं, पर कई बार अकाउंटेबिलिटी की गल आ जाती है। अखीर में यह दसो कि यह अकाउंटेबिलिटी किवें मैनेज की जाती है, किवें तुसी यकीन दवाते हो। तुसी तो एक रोल एग्जाम्पल साढ़े सामने है कि 82 साल की उम्र है लेकिन तुसी निशकाम इस सेवा में बड़े सालों तो लगे हुए हो, बट स्टिल लोगों को अश्योर करने वास्ते कि जी माया ल जा रही है जिन्होंने भी तुसी अगे कर रहे है वो सही पासे जाए। देखो जी, पहली गल ये है कि जी तुसी इत्थे कैनेडा च माया दें रहे हो जी, मैं 100 वार रॉयल बैंक ऑफ कैनेडा च निशकाम कैनेडा के अकाउंट मेरे को डिपॉजिट कार्ड है, मैं जमा करा दें जी, द मनी गोज टू निशकाम कैनेडा। राइट, वो 6 महीनों बाद निशकाम को बाकायदा निशकाम उन्होंने अपने खर्चे दिंदी है जी, कि इस प्रोजेक्ट से असी है, और बाकायदा प्रूफ दिंदी है जी, वो उन्हें पैसा वायर ट्रांसफर करा दें। ठीक है जी। सिमिलरली निशकाम US से 100 वार बैंक ऑफ अमेरिका च पैसे जमा करा दें जी। ठीक है जी। वो भी 6 महीने बाद वायर ट्रांसफर कराते जी जी। और निशकाम की सब तो वधिया गल है कि निशकाम का एडमिनिस्ट्रेटिव एक्सपेंडिचर इज़ वैल बिलो 20%, तुहाडे डोनेशन का मिनिमम 80% गोज़ टू द बेनीफिशियरी। राइट, तो मेरी तो मैं तो जो निशकाम बनी है जी 53 साल का जी, तो टेक्निकल ऑफिसर से पालम हवाई अड्डे। राइट, आज 82 क्रॉस की है, लेकिन पातशाह की बख्शिश है, बहुत सेहत जितना कई दफा कहते ना अरदास करते लंबी उम्र नो जी, अरदास साड़ी होनी चाहिए है कि सेहत दो जी, उम्र तो बिल्कुल जित दिहाड़े धनवरी साए ले लिखाए बिल्कुल वो तो फिक्सड है जदों जाना, बट जिन्ना दिन रहना जिन्नी सेहत मिलेगी उन्नी क्वालिटी लाइफ नाल कोई सेवा कर। थोड़ा बहुत बहुत धन्यवाद जी, तुसी ये जो निष्काम सेवा कर रहे हो, तो जिस नाल इस मैसेज नू अगे लैके आंदे हो, आस करने के वध तो वध लोग जुड़न अते इस नू होर अगे लोग जिहड़े ने अपना सहयोग पा। मैं बहुत धन्यवादी हाँ जी, तो मैं इत्थे सर मोहन सिंह देओल होरां दे घरे हैगा 30 सितंबर तक। ठीक है जी। तो वो 9358862A Street सरी च रहिंदे जी, उन्हां दा फोन नंबर है 6045891336 घर दा, मेरा अपना सैल फोन नंबर है 6463380380, नॉर्थ अमेरिका प्लान है, ते मेरा ईमेल आईडी msingnishkam@yahoo.com, किसी वेले फोन कर सकते हो, किसी वेले। बहुत बहुत धन्यवाद जी, थैंक यू वेरी मच। वाहेगुरु जी का खालसा, वाहेगुरु जी की फतेह। सरदार मोहन सिंह जी ने जो निशकाम सिख वेलफेयर काउंसिल जो काम किया जाता है जो उस संबंध में तुहानू जानकारी दी है, पर आओ वेखते हैं ब्रेक तो बाद कि जो ये काम करते हैं किस तरीके का यह काम वाकई में किया जा रहा है, तो उस दे नाल किस तरह लोगों की जिंदगी बदलाव आ रहा है, वेखते हैं इस ब्रेक तो बाद। साहब श्री गुरु गोबिंद सिंह जी के समय आनंदपुर साहब की लड़ाई में भाई कन्हैया जी बिना जात पात ते बिन भेदभाव के लड़ाई में जख्मियों नूं पानी पिलाउंदे अते मलम पट्टी की सेवा दवाउंदे रहे, ते गुरु गोबिंद सिंह जी की असीस के पात्र बने, जो बाद विच कई कारज रेड क्रॉस का मुढ़ बने। निशकाम का मुढ़ला उदम सिख सिद्धांतों अनुसार जो भी कारज निस्वार्थ या बिना किसी इच्छा दे कीता जाए उही निशकाम सेवा हुंदी है। निशकाम ने इस सिद्धांत नूं मुख रख के सन 1984 विच होए घल्लूघारे अंदर होईयां विधवावां अते यतीम ते बेसहारा बच्चियां दी बेहतरी लई होंद विच आई, ते नसल धर्म तों उठ के एक संस्था बनाई गई जिसका नाम निशकाम सिख वेलफेयर काउंसिल रखिया। संतां अते अकाल पुरख की कृपा सदका निशकाम का हैड ऑफिस एक 5 मंजिला बिल्डिंग विच बनिया होया है, जिस विच OPD पॉली क्लिनिक बिल्कुल फ्री हन, दुर्गा पासों वित्त अनुसार या वध तो वध 2000 रुपये महीना लिया जाता है। बच्चे सुबह उठ के PT आदि करते हैं, मगरों इशनान करके स्कूल जाने तो पहला गुरुद्वारा साहिब हाजरी भर के पाठ करते हैं, ते बाद डाइनिंग हाल विच
ਬ੍ਰੇਕਫਾਸਟ ਲਈ ਚਲੇ ਜਾਂਦੇ ਹਨ ਤੇ ਮਾਤਾ ਗੁਜਰੀ ਸੁੱਕਣ ਵਾਸਤੇ ਬੱਸ ਤੇ ਹੀ ਸਕੂਲ ਰਵਾਨਾ ਹੋ ਜਾਂਦੇ ਹਨ। ਦੁਪਹਿਰ ਸਕੂਲ ਤੋਂ ਵਾਪਸ ਆ ਕੇ ਇੱਕ ਘੰਟੇ ਦੇ ਵਿਸ਼ਰਾਮ ਤੋਂ ਬਾਅਦ ਟੀਵੀ ਹਾਲ ਵਿੱਚ ਟਿਊਸ਼ਨ ਟੀਚਰ ਦੀ ਸਹਾਇਤਾ ਨਾਲ ਸਕੂਲ ਦਾ ਹੋਮਵਰਕ ਕਰਦੇ ਹਨ। ਸ਼ਾਮ ਨੂੰ ਬੱਚੇ ਖੇਡਾਂ ਵਿੱਚ ਕੋਈ ਕ੍ਰਿਕਟ ਅਤੇ ਕੋਈ ਫੁੱਟਬਾਲ ਖੇਡਣ ਵਿੱਚ ਹਿੱਸਾ ਲੈ ਲੈਂਦੇ ਹਨ। ਸ਼ਾਮ ਫਿਰ ਗੁਰਦੁਆਰਾ ਸਾਹਿਬ ਪੁੱਜ ਕੇ ਰਹਿਰਾ ਸਾਹਿਬ ਅਤੇ ਸੋਹਿਲਾ ਸਾਹਿਬ ਦਾ ਪਾਠ ਕਰਨ ਉਪਰੰਤ ਕੁਝ ਟੀਵੀ ਵੇਖਦੇ ਹਨ ਤੇ ਰਾਤ ਡਾਇਨਿੰਗ ਹਾਲ ਵਿੱਚ ਜਾ ਕੇ ਲੰਗਰ ਛਕ ਕੇ ਸੌਣ ਦੀ ਤਿਆਰੀ ਕਰ ਲੈਂਦੇ ਹਨ। ਕਦੇ ਕਦੇ ਬੱਚਿਆਂ ਨੂੰ ਪਿਕਨਿਕ ਜਾਂ ਗੁਰਦੁਆਰੇ ਦੇ ਦਰਸ਼ਨ ਲਈ ਲਿਜਾਇਆ ਜਾਂਦਾ ਹੈ। ਇਸੇ ਤਰ੍ਹਾਂ ਬਜ਼ੁਰਗਾਂ ਨੂੰ ਸਵੇਰੇ ਕਮਰਿਆਂ ਵਿੱਚ ਹੀ ਸੁਬਹਾ 6 ਵਜੇ ਦੇ ਲਗਭਗ ਚਾਹ ਦਿੱਤੀ ਜਾਂਦੀ ਹੈ, ਫਿਰ 8 ਵਜੇ ਬ੍ਰੇਕਫਾਸਟ, ਸ਼ਾਮ 5 ਵਜੇ ਨਾਲ ਚਾਹ ਨਾਲ ਬਿਸਕੁਟ ਆਦਿ ਦਿੱਤੇ ਜਾਂਦੇ ਹਨ। ਦੁਪਹਿਰ ਨੂੰ 1 ਵਜੇ ਤੇ ਰਾਤ 8 ਵਜੇ ਲੰਗਰ ਤੇ ਰਾਤ ਸੌਣ ਤੋਂ ਪਹਿਲਾਂ ਦੁੱਧ ਦਾ ਗਲਾਸ ਉਹਨਾਂ ਦੇ ਕਮਰਿਆਂ ਵਿੱਚ ਹੀ ਦੇ ਦਿੱਤਾ ਜਾਂਦਾ ਹੈ। ਬਜ਼ੁਰਗਾਂ ਨੂੰ ਟੀਵੀ ਤੇ ਅਖਬਾਰ ਪੜ੍ਹਨ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਬੱਚਿਆਂ ਨੂੰ ਡਾਕਟਰ ਸਾਹਿਬ ਡਿਸਪੈਂਸਰੀ ਵਿੱਚ ਅਤੇ ਬਜ਼ੁਰਗਾਂ ਦਾ ਚੈੱਕਅਪ ਉਹਨਾਂ ਦੇ ਕਮਰਿਆਂ ਵਿੱਚ ਹੀ ਕਰਕੇ ਦਵਾਈ ਦੇ ਦਿੰਦੇ ਹਨ। ਇੱਕ ਗੇਟ ਲਈ ਗਾਰਡ ਤੇ ਬਗੀਚੇ ਨੂੰ ਸੁੰਦਰ ਬਣਾਉਣ ਲਈ ਇੱਕ ਮਾਲੀ ਵੀ ਰੱਖਿਆ ਹੋਇਆ ਹੈ। ਲੋਕਲ ਕਮੇਟੀ ਮੈਂਬਰ ਅਤੇ ਨਿਸ਼ਕਾਮ ਦਿੱਲੀ ਦੇ ਮੈਂਬਰ ਆਪਣੀ ਹਾਜ਼ਰੀ ਭਰ ਕੇ ਆਸ਼ਰਮ ਨੂੰ ਹੋਰ ਸੁਚੱਜਾ ਬਣਾਉਣ ਲਈ ਵਿਚਾਰ ਵਟਾਂਦਰਾ ਕਰਦੇ ਰਹਿੰਦੇ ਹਨ। ਯਮੁਨਾ ਨਗਰ ਹਰਿਆਣਾ ਵਿੱਚ ਇੱਕ ਦਾਨੀ ਸੱਜਣ ਦੁਆਰਾ 1000 ਗਾਈ ਦੀ ਕੋਠੀ ਵਿੱਚ ਨਿਸ਼ਕਾਮ ਦੁਆਰਾ ਇੱਕ ਡਿਸਪੈਂਸਰੀ, ਪੈਥੋਲੋਜੀ ਲੈਬ ਤੇ ਕੰਪਿਊਟਰ ਸੈਂਟਰ ਉੱਥੋਂ ਦੀ ਲੋਕਲ ਕਮੇਟੀ ਦੇ ਸਹਿਯੋਗ ਨਾਲ ਬਖੂਬੀ ਚੱਲ ਰਹੇ ਹਨ। ਨਿਸ਼ਕਾਮ ਪੰਜਾਬ ਵਿੱਚ ਉਹਨਾਂ ਸਿੱਖ ਪਰਿਵਾਰਾਂ ਦੀ ਮਦਦ ਕਰਦਾ ਆ ਰਿਹਾ ਹੈ ਜਿਨ੍ਹਾਂ ਦਾ ਜਾਨੀ ਤੇ ਮਾਲੀ ਨੁਕਸਾਨ ਅੱਤਵਾਦ ਅਤੇ ਪੁਲਿਸ ਜਾਤੀਆਂ ਕਰਕੇ ਹੋਇਆ। ਔਰਤਾਂ, ਵਿਧਵਾ ਅਤੇ ਬੱਚੇ ਯਤੀਮ ਹੋ ਗਏ, ਬਜ਼ੁਰਗ ਬੇਸਹਾਰਾ ਸਨ। ਨਿਸ਼ਕਾਮ ਉਹਨਾਂ ਲੋੜਵੰਦ ਪਰਿਵਾਰਾਂ ਨੂੰ ਮਾਲੀ ਸਹਾਇਤਾ ਪਹੁੰਚਾ ਰਿਹਾ ਹੈ। ਲੋੜਵੰਦ ਬੱਚਿਆਂ ਦੀ ਸਕਾਲਰਸ਼ਿਪ ਰਾਹੀਂ ਮਦਦ। ਲੋੜਵੰਦ ਤੇ ਲਾਇਕ ਵਿਦਿਆਰਥੀ ਜੋ ਪ੍ਰੋਫੈਸ਼ਨਲ ਕੋਰਸ ਯਾਨੀ ਇੰਜੀਨੀਅਰਿੰਗ, ਮੈਡੀਕਲ, ਨਰਸਿੰਗ, ਚਾਰਟਰਡ ਅਕਾਊਂਟੈਂਸੀ ਆਦਿ ਕੋਰਸਾਂ ਲਈ ਸਿੱਖ ਹਿਊਮਨ ਡਿਵੈਲਪਮੈਂਟ ਫਾਊਂਡੇਸ਼ਨ ਵੱਲੋਂ ਨਿਸ਼ਕਾਮ ਰਾਹੀਂ ਸਨ 2000 ਤੋਂ ਲੈ ਕੇ ਸਨ 2013 ਤੱਕ 2752 ਲੋੜਵੰਦ ਵਿਦਿਆਰਥੀਆਂ ਨੂੰ ਲਗਭਗ 5 ਕਰੋੜ ਰੁਪਏ ਯਾਨੀ $10 ਲੱਖ ਅਮਰੀਕੀ ਡਾਲਰ ਦੇ ਵਜ਼ੀਫੇ ਦਿੱਤੇ ਜਾ ਚੁੱਕੇ ਹਨ। ਸਨ 2000 ਤੋਂ ਸਨ 2013 ਤੱਕ ਲੋੜਵੰਦ ਤੇ ਲਾਇਕ ਬੱਚਿਆਂ ਨੂੰ ਦਿੱਲੀ ਅਤੇ ਸ਼ਾਹਬਾਦ ਹਰਿਆਣਾ ਵਿੱਚ ਰਿਲੀਫ ਕਮੇਟੀ ਆਫ ਗ੍ਰੇਟਰ ਨਿਊਯਾਰਕ USA ਨੇ ਨਿਸ਼ਕਾਮ ਰਾਹੀਂ 3626 ਵਿਦਿਆਰਥੀਆਂ ਨੂੰ ਤਕਰੀਬਨ 60 ਲੱਖ ਰੁਪਏ ਯਾਨੀ $1,20,000 US ਦੇ ਵਜ਼ੀਫੇ ਦਿੱਤੇ ਜਾ ਚੁੱਕੇ ਹਨ। ਮਾਸਟਰ ਹਰਬੰਸ ਸਿੰਘ ਮੈਮੋਰੀਅਲ ਸਕਾਲਰਸ਼ਿਪ ਪ੍ਰੋਗਰਾਮ ਅਧੀਨ ਉਹਨਾਂ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਜਿਨ੍ਹਾਂ ਨੇ ਆਪਣੇ ਪਿਆਰਿਆਂ ਦੀ ਯਾਦ ਵਿੱਚ ਪਰਪੈਚੁਅਲ ਸਕਾਲਰਸ਼ਿਪ ਘੱਟੋ ਘੱਟ 1 ਲੱਖ ਰੁਪਏ ਡੋਨੇਸ਼ਨ ਵਜੋਂ ਇੰਸਟੀਚਿਊਟ ਕੀਤੇ ਹਨ ਤੇ ਫਿਕਸ ਡਿਪਾਜ਼ਿਟ ਤੋਂ ਪ੍ਰਾਪਤ ਹੋਈ ਇੰਟਰਸਟ ਦੀ ਰਕਮ ਤੋਂ ਸਨ 2001 ਤੋਂ ਸਨ 2013 ਤੱਕ 11ਵੀਂ ਤੇ 12ਵੀਂ ਦੇ ਲਾਇਕ ਤੇ ਲੋੜਵੰਦ 503 ਵਿਦਿਆਰਥੀਆਂ ਨੂੰ 10 ਲੱਖ ਰੁਪਏ ਯਾਨੀ $20,000 ਦੇ ਵਜ਼ੀਫੇ ਦੇ ਚੁੱਕਾ ਹੈ। ਸਿੱਖੀਵਰ ਸਿੰਘਾਂ ਦੀ ਸੇਵਾ ਸੰਭਾਲ। ਸ੍ਰੀ ਗੁਰੂ ਹਰਗੋਬਿੰਦ ਜੀ ਦੇ ਸਮੇਂ ਜੰਗਾਂ ਵਿੱਚ ਲੜਨ ਲਈ ਸ਼ਸਤਰ ਬਣਾਉਣ ਦੀ ਜੋ ਸਿੰਘ ਸੇਵਾ ਕਰਦੇ ਸਨ ਉਹਨਾਂ ਨੂੰ ਸਿਕਲੀਗਰ ਸਿੰਘ ਕਿਹਾ ਜਾਂਦਾ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਅੰਮ੍ਰਿਤ ਪਾਉਲ ਛੱਡ ਕੇ ਸਿੰਘ ਸੱਜੇ ਅਤੇ ਜੰਗਾਂ ਲਈ ਸ਼ਸਤਰ ਵੀ ਬਣਾਉਂਦੇ ਰਹੇ, ਲੜਾਈਆਂ ਵਿੱਚ ਪੂਰਾ ਹਿੱਸਾ ਵੀ ਲਿਆ ਜੋ ਅੱਜ ਭਾਰਤ ਦੇ ਹਰ ਕੋਨੇ ਵਿੱਚ ਵਸੇ ਹੋਏ ਹਨ, ਜਿਨ੍ਹਾਂ ਨੇ ਅਨਪੜ੍ਹਤਾ ਅਤੇ ਵੱਡੇ ਪਰਿਵਾਰਾਂ ਕਰਕੇ ਅੱਤ ਗਰੀਬੀ ਦੇ ਸਿੱਖੀ ਸਰੂਪ ਨਹੀਂ ਛੱਡਿਆ। ਸਨ 2001 ਵਿੱਚ ਨਿਸ਼ਕਾਮ ਵੱਲੋਂ ਬੈਂਗਲੋਰ ਕਰਨਾਟਕਾ ਦੇ ਵਿੱਚ ਸਿਕਲੀਗਰ ਪਰਿਵਾਰਾਂ ਦੀਆਂ 22 ਝੁੱਗੀਆਂ ਦੀ ਥਾਂ ਪੱਕੇ ਮਕਾਨ ਬਣਾਉਣ ਤੋਂ ਇਲਾਵਾ ਗੌਰਮੈਂਟ ਵੱਲੋਂ ਬਣਾਏ ਗਏ ਮਕਾਨਾਂ ਦੀ ਸਕੀਮ ਹੇਠ 57 ਸਿਕਲੀਗਰ ਪਰਿਵਾਰਾਂ ਦੀ ਡਾਊਨ ਪੇਮੈਂਟ ਜਮ੍ਹਾਂ ਕਰਾ ਕੇ ਮਕਾਨ ਅਲਾਟ ਕਰਵਾਏ ਅਤੇ ਇਹਨਾਂ ਦੇ ਪਰਿਵਾਰਾਂ ਦੇ 22 ਬੱਚੇ ਸਕੂਲਾਂ ਵਿੱਚ ਦਾਖਲ ਕਰਵਾਏ। 2012-13 ਸੈਸ਼ਨ ਵਿੱਚ 15 ਸ਼ਹਿਰਾਂ ਦੀਆਂ 25 ਸਿਕਲੀਗਰ ਬਸਤੀਆਂ ਦੇ 421 ਬੱਚੇ
44 ਸਕੂਲਾਂ ਵਿੱਚ ਵਿਦਿਆ ਪ੍ਰਾਪਤ ਕਰਨ ਤੋਂ ਇਲਾਵਾ ਕਾਲਜ ਤੇ ਯੂਨੀਵਰਸਿਟੀ ਵਿੱਚ ਵੀ ਵਿਦਿਆ ਪ੍ਰਾਪਤ ਕਰਨ ਲੱਗ ਪਏ ਹਨ। ਇਹਨਾਂ ਸਿੱਖਲੀਗਰ ਬੱਚਿਆਂ ਨੂੰ ਮਿਸ਼ਨਰੀ ਸਿੰਘਾਂ ਰਾਹੀਂ ਗੁਰਮੁਖੀ ਅਤੇ ਧਾਰਮਿਕ ਸਿੱਖਿਆ ਦਿੱਤੀ ਜਾ ਰਹੀ ਹੈ। ਮਿਊਜ਼ਿਕ ਟੀਚਰ ਵੀ ਕੀਰਤਨ ਸਿਖਾ ਰਹੇ ਹਨ। ਸਿੱਖਲੀਗਰ ਬੱਚੇ ਤੇ ਬੱਚੀਆਂ ਹੁਣ ਪੰਜਾਬੀ ਲਿਖ ਬੋਲ ਲੈਂਦੇ ਹਨ, ਪਾਠ ਅਤੇ ਕੀਰਤਨ ਵੀ ਕਰਨ ਲੱਗ ਪਏ ਹਨ। ਕਰਨਾਟਕਾ ਤੋਂ ਇਲਾਵਾ ਗੁਰੂ ਨਾਨਕ ਕਲੋਨੀ ਬੈਡਵਾਸ ਉਦੈਪੁਰ ਰਾਜਸਥਾਨ ਵਿੱਚ ਗਰੀਬੀ ਕਾਰਨ ਝੁੱਗੀਆਂ ਵਿੱਚ ਵਸਦੇ ਸਿੱਖਲੀਗਰ ਪਰਿਵਾਰਾਂ ਦੀਆਂ ਝੁੱਗੀਆਂ ਦੀ ਥਾਂ 33 ਪੱਕੇ ਮਕਾਨ ਆਲ ਇੰਡੀਆ ਸਿੱਖ ਵੈਲਫੇਅਰ ਸੁਸਾਇਟੀ ਦੀ ਦੇਖ ਰੇਖ ਅਧੀਨ ਨਿਸ਼ਕਾਮ ਨੇ ਬਣਾ ਕੇ ਦਿੱਤੇ ਹਨ। ਇਹਨਾਂ ਪਰਿਵਾਰਾਂ ਦੇ 45 ਬੱਚੇ ਜੋ ਆਂਗਨਵਾੜੀ ਵਿੱਚ ਪੜ੍ਹਦੇ ਸਨ, 59 ਬੱਚੇ ਖਾਲਸਾ ਸਕੂਲ ਵਿੱਚ ਵਿਦਿਆ ਪ੍ਰਾਪਤ ਕਰ ਰਹੇ ਹਨ। ਇਸੇ ਤਰ੍ਹਾਂ ਵੈਸਟ ਯੂਪੀ ਦੇ ਤਕਰੀਬਨ 6 ਜ਼ਿਲ੍ਹਿਆਂ ਦੀਆਂ 22 ਬਸਤੀਆਂ ਦੇ ਸੈਸ਼ਨ 2012-13 ਦੇ 26 ਸਕੂਲਾਂ ਵਿੱਚ 824 ਬੱਚੇ ਨਿਸ਼ਕਾਮ ਦੀ ਮਾਇਕ ਸਹਾਇਤਾ ਸਦਕਾ ਵਿਦਿਆ ਪ੍ਰਾਪਤ ਕਰ ਰਹੇ ਹਨ ਅਤੇ ਮਿਸ਼ਨਰੀ ਸਿੰਘ ਪੰਜਾਬੀ ਅਤੇ ਗੁਰਮਤਿ ਸਿੱਖਿਆ ਦੇ ਰਹੇ ਹਨ। ਨਿਸ਼ਕਾਮ ਸਾਰੇ ਕਰਨਾਟਕਾ, ਰਾਜਸਥਾਨ, ਉਦੈਪੁਰ ਅਤੇ ਵੈਸਟ ਯੂਪੀ ਵਿੱਚ ਟੋਟਲ 1304 ਸਿੱਖਲੀਗਰ ਬੱਚਿਆਂ ਦੀ ਐਜੂਕੇਸ਼ਨ ਤੇ ਇਸੇ ਸਾਲ 46 ਲੱਖ ਰੁਪਏ ਯਾਨੀ $20,000 ਦੇ ਖਰਚ ਕੀਤੇ ਹਨ। ਸਿੱਖਲੀਗਰ ਰਾਹੀਂ ਮਦਦ ਗਰੀਬ ਤੇ ਲੋੜਵੰਦ ਮਰੀਜ਼ਾਂ ਦੇ ਅਨਮੋਲ ਜੀਵਨ ਨੂੰ ਸਿਹਤਮੰਦ ਬਣਾਉਣ ਲਈ ਨਿਸ਼ਕਾਮ ਮੈਡੀਕਲ ਸੈਂਟਰ ਵਿੱਚ ਹਾਰਟ ਚੈੱਕਅਪ ਕੈਂਪ ਤੋਂ ਇਲਾਵਾ ਕਈ ਤਰ੍ਹਾਂ ਦੇ ਹੋਰ ਵੀ ਕੈਂਪ ਲਗਾਏ ਜਾਂਦੇ ਹਨ ਤੇ ਮਰੀਜ਼ ਆ ਕੇ ਫਾਇਦਾ ਉਠਾਉਂਦੇ ਹਨ। ਉਹ ਲੋਕ ਜੋ ਅਲੱਗ ਅਲੱਗ ਤਰ੍ਹਾਂ ਦੇ ਓਪਰੇਸ਼ਨ ਕਰਾਉਣ ਦੀ ਸਮਰੱਥਾ ਨਹੀਂ ਰੱਖਦੇ, ਨਿਸ਼ਕਾਮ ਸੰਗਤਾਂ ਦੇ ਸਹਿਯੋਗ ਸਦਕਾ ਗੌਰਮੈਂਟ ਹਸਪਤਾਲਾਂ ਵਿੱਚ ਮਾਇਆ ਦੇ ਕੇ ਓਪਰੇਸ਼ਨ ਕਰਾ ਦਿੰਦੀ ਹੈ। ਮੈਡੀਕਲ ਸਹਾਇਤਾ ਪ੍ਰੋਗਰਾਮ ਅਧੀਨ ਹੁਣ ਨਿਸ਼ਕਾਮ ਨੇ ਇੱਕ ਨੌਜਵਾਨ ਬੱਚੇ ਅਨੰਦ ਪ੍ਰਕਾਸ਼ ਦਾ ਐਕਸੀਡੈਂਟ ਕੇਸ ਹੱਥ ਵਿੱਚ ਲਿਆ ਹੈ, ਜੋ ਜਮਾਲਪੁਰ ਬਿਹਾਰ ਦਾ ਰਹਿਣ ਵਾਲਾ ਹੈ ਅਤੇ ਇਲੈਕਟ੍ਰੋਨਿਕ ਇੰਜੀਨੀਅਰ ਹੈ। ਇਸ ਦਾ ਇੱਕ ਰੇਲ ਹਾਦਸੇ ਵਿੱਚ ਦੋਵੇਂ ਲੱਤਾਂ ਤੇ ਖੱਬੇ ਪਾਸੇ ਦਾ ਬਾਜੂ ਕੱਟ ਗਏ ਸਨ। ਕੁਝ ਚਿਰ ਬਿਹਾਰ ਵਿੱਚ ਇਲਾਜ ਤੋਂ ਬਾਅਦ ਦਿੱਲੀ ਮੈਡੀਕਲ ਹਸਪੀਟਲ ਵਿੱਚ ਡਾਕਟਰ ਰੁਪਿੰਦਰਪਾਲ ਸਿੰਘ ਜੀ ਦੀ ਦੇਖ ਰੇਖ ਵਿੱਚ ਇਲਾਜ ਚੱਲਦਾ ਰਿਹਾ। ਜ਼ਖਮ ਠੀਕ ਹੋਣ ਤੇ ਡਾਕਟਰ ਸਾਹਿਬ ਨੇ ਬੇਨਤੀ ਪੱਤਰ ਰਾਹੀਂ ਅਨੰਦ ਪ੍ਰਕਾਸ਼ ਨੂੰ ਵਹੀਲ ਚੇਅਰ ਦੇਣ ਲਈ ਕਿਹਾ ਤਾਂ ਕਿ ਆਪਣੀ ਅਤੇ ਪਰਿਵਾਰ ਦੀ ਰੋਜ਼ੀ ਰੋਟੀ ਕਮਾ ਸਕੇ। ਸੋ ਨਿਸ਼ਕਾਮ ਨੇ ਸਪੈਸ਼ਲ ਮੈਡੀਕਲ ਫੰਡ ਵਿੱਚੋਂ ਬੈਟਰੀ ਤੇ ਚੱਲਣ ਵਾਲੀ ਆਟੋਮੈਟਿਕ ਵਹੀਲ ਚੇਅਰ, ਜੋ ਇੱਕ ਹੱਥ ਨਾਲ ਹੀ ਓਪਰੇਟ ਹੁੰਦੀ ਹੋਵੇ ਤੇ ਫੋਲਡਿੰਗੀ ਹੋ ਜਾਏ ਤੇ ਸਫ਼ਰ ਤੇ ਆਸਾਨੀ ਨਾਲ ਲਿਜਾਈ ਜਾ ਸਕੇ, ਚੇਅਰ ਬਣਵਾਈ, ਜਿਸ ਦੀ ਲਾਗਤ 80,000 ਰੁਪਏ ਆਈ। ਨਿਸ਼ਕਾਮ ਸੰਗਤਾਂ ਨੂੰ ਵਿਸ਼ੇਸ਼ ਤੌਰ ਤੇ ਅਪੀਲ ਕਰਦੀ ਹੈ ਕਿ ਨਿਸ਼ਕਾਮ ਮੈਡੀਕਲ ਫੰਡ ਵਿੱਚ ਵੱਧ ਤੋਂ ਵੱਧ ਆਪਣੀ ਮਾਇਆ ਸਫਲਾ ਕਰੋ ਤਾਂ ਕਿ ਇਸ ਨੌਜਵਾਨ ਵਾਂਗ ਤੇ ਹੋਰ ਮਜ਼ਬੂਰ ਲੋਕਾਂ ਦੀ ਨਿਸ਼ਕਾਮ ਵੱਲੋਂ ਨਿਸਵਾਰਥ ਸੇਵਾ ਚੱਲਦੀ। ਸੋ ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਸਮਾਪਤੀ। ਜੋ ਕੁਛ ਤੁਸੀਂ ਦੇਖਿਆ ਆਪਣੀ ਅੱਖੀ ਕਿ ਨਿਸ਼ਕਾਮ ਸਿੱਖ ਵੈਲਫੇਅਰ ਕੌਂਸਲ ਵੱਲੋਂ ਜੋ ਕੀਤਾ ਜਾਂਦਾ ਹੈ, ਜੇਕਰ ਤੁਸੀਂ ਵੀ ਇਸ ਦਾ ਇੱਕ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਸਕਰੀਨ 'ਤੇ ਦਿੱਤੇ ਹੋਏ ਗਏ ਨੰਬਰ ਦੇ ਉੱਤੇ ਜਿਹੜੇ ਭਾਈ ਸਾਹਿਬ ਨੇ ਪਹਿਲਾਂ ਵੀ ਦੱਸੇ ਸੀ ਉੱਤੇ ਫੋਨ ਕਰ ਸਕਦੇ ਹੋ ਜਾਂ ਇਹਨਾਂ ਦੀ ਵੈਬਸਾਈਟ 'ਤੇ ਜਾ ਸਕਦੇ ਹੋ, ਇਹਨਾਂ ਨੂੰ ਈਮੇਲ ਕਰ ਸਕਦੇ ਹੋ। ਸਭ ਦੇ ਧੰਨਵਾਦ ਜੀ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ। ਫੀਡਬੈਕ ਲਈ ਜ਼ਰੂਰ ਸਾਡੇ ਨਾਲ ਸੰਪਰਕ ਕਰਨਾ 604-603-7755 ਜਾਂ ਫਿਰ ਈਮੇਲ ਰਾਹੀਂ harpreetsingshow@gmail.com। ਇਹ ਸਾਰੇ ਪ੍ਰੋਗਰਾਮਸ ਤੁਸੀਂ youtube.com/harpreetsingshow ਦੇ ਬਾਅਦ ਵਿੱਚ ਵੀ ਜਾ ਕੇ ਦੇਖ ਸਕਦੇ ਹੋ। ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਗੁੱਡ ਬਾਏ।